ਵੈਲਕਮ ਟੂ ਹਰਜਾਬ ਕਿਚਨ। ਹੈਲੋ ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਅੱਜ ਕਫ ਅਤੇ ਖਾਂਸੀ ਦੇ ਕੁਝ ਅਚੂਕ ਉਪਾਅ ਦੱਸਣ ਜਾ ਰਿਹਾ ਹਾਂ। ਫਰੈਂਡਸ, ਅਕਸਰ ਬਦਲਦੇ ਮੌਸਮ ਵਿੱਚ ਲੋਕਾਂ ਨੂੰ ਖਾਂਸੀ ਦੀ ਕਾਫੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ। ਕਈ ਵਾਰ ਇਹ ਖਾਂਸੀ ਬਹੁਤ ਦਿਨਾਂ ਤੱਕ ਤੰਗ ਕਰਦੀ ਹੈ, ਜਿਸ ਨਾਲ ਛਾਤੀ ਤੇ ਕਫ ਜਮ੍ਹਾਂ ਹੋ ਜਾਂਦਾ ਹੈ। ਹੌਲੀ ਹੌਲੀ ਇਹ ਕਫ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਬਹੁਤ ਜ਼ਿਆਦਾ ਬੇਚੈਨੀ ਹੋਣ ਲੱਗਦੀ ਹੈ। ਅਗਰ ਇਸ ਨੂੰ ਬਹੁਤ ਲੰਮਾ ਸਮਾਂ ਤੱਕ ਇਗਨੋਰ ਕੀਤਾ ਜਾਵੇ ਤਾਂ ਇਹ ਕਈ ਹੋਰ ਬਿਮਾਰੀਆਂ ਦਾ ਕਾਰਨ ਵੀ ਬਣ ਸਕਦੀ ਹੈ। ਇੱਦਾਂ ਦੀ ਖਾਂਸੀ ਵਿੱਚ ਕੋਈ ਵੀ ਐਲੋਪੈਥੀ ਦਵਾਈ ਬਹੁਤਾ ਸਮਾਂ ਤੱਕ ਕੰਮ ਨਹੀਂ ਕਰਦੀ। ਇਸ ਦਾ ਛੁਟਕਾਰਾ ਪਾਉਣ ਲਈ ਇੱਕ ਹੀ ਤਰੀਕਾ ਹੈ ਤੇ ਉਹ ਤਰੀਕਾ ਹੈ ਘਰੇਲੂ ਦੇਸੀ ਨੁਸਖੇ, ਜੋ ਕਿ ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਿਹਾ ਹਾਂ। ਫਰੈਂਡਸ, ਇਸ ਲਈ ਇਸ ਇਨਫੋਰਮੇਸ਼ਨ ਨੂੰ ਬਹੁਤ ਧਿਆਨ ਨਾਲ ਸੁਣਨਾ। ਇਹ ਬਹੁਤ ਹੀ ਵਧੀਆ ਨੁਸਖੇ ਹਨ। ਜਦੋਂ ਵੀ ਕਫ ਖਾਂਸੀ ਦੀ ਸਮੱਸਿਆ ਹੋਵੇ ਤਾਂ ਇਹਨਾਂ ਨੁਸਖਿਆਂ ਨੂੰ ਤੁਸੀਂ ਜ਼ਰੂਰ ਵਰਤ ਕੇ ਵੇਖਣਾ। ਆਪ ਜੀ ਨੂੰ ਜਲਦੀ ਹੀ ਆਰਾਮ ਮਿਲੇਗਾ। ਕਾਲੀ ਮਿਰਚ ਅਤੇ ਸ਼ਹਿਦ। ਕਾਲੀ ਮਿਰਚ ਅਤੇ ਸ਼ਹਿਦ ਇੱਕ ਬਹੁਤ ਹੀ ਕਮਾਲ ਦਾ ਕੰਬੀਨੇਸ਼ਨ ਹੈ। ਛਾਤੀ ਵਿੱਚ ਜਮ੍ਹਾਂ ਹੋਏ ਕਫ ਨੂੰ ਬਾਹਰ ਕੱਢਣ ਦਾ ਬਹੁਤ ਹੀ ਵਧੀਆ ਤਰੀਕਾ ਹੈ। ਇੱਕ ਚੁਟਕੀ ਕਾਲੀ ਮਿਰਚ ਦਾ ਪਾਊਡਰ ਨੂੰ ਸ਼ਹਿਦ ਨਾਲ ਮਿਲਾ ਕੇ ਉਂਗਲੀ ਨਾਲ ਚੱਟਣਾ। ਇੱਦਾਂ ਤਕਰੀਬਨ ਦਿਨ ਵਿੱਚ 3-4 ਵਾਰੀ ਕਰਨਾ ਹੈ। ਇਸ ਨਾਲ ਖਾਂਸੀ ਵਿੱਚ ਕਾਫੀ ਜ਼ਿਆਦਾ ਆਰਾਮ ਮਿਲੇਗਾ ਅਤੇ ਕਫ ਹੌਲੀ ਹੌਲੀ ਸਰੀਰ ਵਿੱਚੋਂ ਬਾਹਰ ਨਿਕਲ ਜਾਵੇਗਾ। ਨੈਕਸਟ ਹੈ ਸ਼ਹਿਦ ਅਤੇ ਨਿੰਬੂ। ਇੱਕ ਗਲਾਸ ਗੁਨਗੁਨੇ ਪਾਣੀ ਵਿੱਚ 2 ਚਮਚ ਸ਼ਹਿਦ ਪਾਉਣਾ ਅਤੇ ਇਸ ਵਿੱਚ ਅੱਧਾ ਨਿੰਬੂ ਦਾ ਰਸ ਮਿਲਾਉਣਾ ਹੈ। ਇਸ ਡਰਿੰਕ ਨੂੰ ਹੌਲੀ ਹੌਲੀ ਕਰਕੇ ਬੈਠ ਕੇ ਪੀਣਾ ਹੈ। ਨਿੰਬੂ ਅਤੇ ਸ਼ਹਿਦ ਸਰੀਰ ਵਿੱਚ ਜਮ੍ਹਾਂ ਹੋਏ ਕਫ ਨੂੰ ਬਾਹਰ ਕੱਢਦਾ ਹੈ। ਜਿੱਦਾਂ ਹੀ ਤੁਹਾਨੂੰ ਇਹ ਲੱਗੇ ਕਿ ਤੁਹਾਨੂੰ ਖਾਂਸੀ ਦੀ ਪ੍ਰੋਬਲਮ ਹੈ ਅਤੇ ਤੁਹਾਡੀ ਛਾਤੀ ਵਿੱਚ ਕਫ ਜਮ੍ਹਾਂ ਹੋ ਗਿਆ ਹੈ, ਇਸ ਡਰਿੰਕ ਨੂੰ ਤੁਰੰਤ ਹੀ ਟਰਾਈ ਕਰੋ। ਇਸ ਨੂੰ ਕਾਫੀ ਵਾਰ ਦਿਨ ਵਿੱਚ ਪੀਤਾ ਜਾ ਸਕਦਾ ਹੈ। ਨੈਕਸਟ, ਕੱਚੀ ਹਲਦੀ ਅਤੇ ਦੁੱਧ। ਜਿੱਦਾਂ ਕਿ ਅਸੀਂ ਸਭ ਜਾਣਦੇ ਹਾਂ ਕਿ ਹਲਦੀ ਵਿੱਚ ਬਹੁਤ ਸਾਰੇ ਐਂਟੀ ਬੈਕਟੀਰੀਅਲ ਕੁਆਲਿਟੀਜ਼ ਹੁੰਦੀਆਂ ਹਨ। ਹਲਦੀ ਇਨਫੈਕਸ਼ਨ ਅਤੇ ਬੈਕਟੀਰੀਆ ਨੂੰ ਖਤਮ ਕਰਦੀ ਹੈ। ਕੱਚੀ ਹਲਦੀ 1 ਗਲਾਸ ਦੁੱਧ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਜਦੋਂ ਦੁੱਧ ਦਾ ਰੰਗ ਪੀਲਾ ਹੋ ਜਾਵੇ ਤਾਂ ਇਸ ਨੂੰ ਥੋੜ੍ਹਾ ਠੰਡਾ ਕਰਕੇ ਪੀਓ। ਇਸ ਤਰ੍ਹਾਂ ਲਗਾਤਾਰ 1 ਹਫ਼ਤਾ ਪੀਣਾ ਹੈ। ਇਸ ਤਰ੍ਹਾਂ ਕਰਨ ਨਾਲ ਸਰੀਰ ਦਾ ਕਫ ਅਤੇ ਖਾਂਸੀ ਖਤਮ ਹੋ ਜਾਵੇਗੀ। ਇਸ ਕੰਬੀਨੇਸ਼ਨ ਨੂੰ ਅਸੀਂ ਬੱਚਿਆਂ ਦੀ ਖਾਂਸੀ ਵਿੱਚ ਵੀ ਵਰਤ ਸਕਦੇ ਹਾਂ। ਸਰਦੀ ਵਿੱਚ ਇਹ ਦੁੱਧ ਅਸੀਂ ਰੋਜ਼ ਪੀਂਦੇ ਹਾਂ ਤਾਂ ਸਰਦੀਆਂ ਵਿੱਚ ਲੱਗਣ ਵਾਲੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ, ਜਿਵੇਂ ਕਿ ਸਰਦੀ, ਖਾਂਸੀ, ਬੁਖਾਰ, ਜ਼ੁਕਾਮ ਆਦਿ। ਨੈਕਸਟ ਹੈ ਅਦਰਕ ਅਤੇ ਸ਼ਹਿਦ। ਇੱਕ ਟੁਕੜਾ ਅਦਰਕ ਨੂੰ ਕੱਦੂਕਸ ਕਰਕੇ ਇਸ ਦਾ ਰਸ ਕੱਢੋ। ਇਸ ਰਸ ਵਿੱਚ 1 ਵੱਡਾ ਚਮਚ ਸ਼ਹਿਦ ਮਿਲਾ ਕੇ ਪੀਓ। ਇਸ ਮਿਸ਼ਰਣ ਨੂੰ ਦਿਨ ਦੇ ਵਿੱਚ 3-4 ਵਾਰ ਜ਼ਰੂਰ ਲੈਣਾ ਹੈ। ਇੱਦਾਂ ਕਰਨ ਨਾਲ ਕਫ ਕਾਫੀ ਹਿੱਸੇ ਤੱਕ ਬਾਹਰ ਆ ਜਾਵੇਗਾ ਅਤੇ ਖਾਂਸੀ ਠੀਕ ਹੋ ਜਾਵੇਗੀ। ਲਾਸਟ 'ਤੇ ਹੈ ਕਾਲੀ ਮਿਰਚ ਅਤੇ ਦੇਸੀ ਘਿਓ। ਇਹ ਕਫ ਵਾਲੀ ਖਾਂਸੀ ਨੂੰ ਠੀਕ ਕਰਨ ਲਈ ਬਹੁਤ ਹੀ ਵਧੀਆ ਉਪਾਅ ਹੈ। 1 ਚਮਚ ਦੇਸੀ ਗਾਂ ਦਾ ਘਿਓ ਲੈ ਲਵੋ। ਹੁਣ ਇਸ ਵਿੱਚ ਛੋਟਾ ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ ਪਾ ਲਵੋ। ਇਸ ਨੂੰ ਲੋ ਫਲੇਮ 'ਤੇ ਗੈਸ ਦੇ ਉੱਪਰ ਰੱਖੋ। ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਇਸ ਮਿਸ਼ਰਣ ਨੂੰ ਦਿਨ ਦੇ ਵਿੱਚ 3-4 ਵਾਰੀ ਚੱਟ ਸਕਦੇ ਹਾਂ। ਇੱਦਾਂ ਕਰਨ ਨਾਲ ਪੁਰਾਣੇ ਤੋਂ ਪੁਰਾਣੇ ਕਫ ਵੀ ਖਤਮ ਹੋ ਜਾਂਦੇ ਹਨ ਅਤੇ ਖਾਂਸੀ ਵੀ ਠੀਕ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਲੈਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਦੇਖਣ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ